टीवी दे नाल जुड़े हो, मैं मनप्रीत रामणवास। अज कृषि विज्ञान केंद्र बठिंडा दे विच किसान मेला लग्या होया है, जिथे वख-वख पिंडां तों वख-वख इलाकियां तों जिहड़े लगातार किसान इस मेले दे विच पहुंचदे ने। अज जिहड़ी गल्लबात तुहाडे नाल सांझी करन जा रहे हां, जदों असीं पंजाब दी गल करदे हां, मन्निया जांदा है कि औरतां ने जिहड़ियां सिर्फ ओह घरां दे विच कम करदियां ने, पर औरतां अज दे समाज अंदर हर उस जगह दे उत्ते ने जिथे मर्द भी पहुंचदा। ते गल्लबात जिहड़ी हैगी आ, इक सैल्फ हैल्प ग्रुप है जिहनूं पूर्ण तौर ते जिहड़ियां औरतां चला रही ने। औरतां दी भावें की कहा जाता है मर्द समाज के अंदर, मर्द प्रधान समाज के अंदर कि औरतां ये नहीं कर सकदियां, पर औरतां भी बहुत सारा कुछ कर सकदियां ने। गलबात कर लेने, सत श्री अकाल जी। सत श्री अकाल जी, की नाम है? मेरा नाम जसवीर कौर जी। जे सैल्फ हैल्प ग्रुप की गल कर लवां, कि हैगी वरायटी जी तैयार कर रहे? साडे सैल्फ हैल्प ग्रुप असीं जिहड़ा काम करदे, असीं हनी का काम करते हैं जी। साडे अलग अलग वरायटी का हनी हुंदा, जिदा ये गार्लिक वाला हनी, बेरी का हनी, इस तरह किन्नू का भी लैके आने, टाली का भी लैके आने जी, ते अलग अलग तरह सारे फ्लोर का असीं हनी लैके आने जी। तो इदा ही साढ़े बेकरी का काम भी करते हैं, पर मैं जो करती हूँ मैं हनी नाल रिलेटेड ग्रुप हाँ। किन्ने के टाइम तो जो है काम कर रहे? असन 2 साल हो गए जी काम करते हैं। हाँ जी, किस तरह आया दिमाग के भी घर वाले चुल्हे चौंके तो अलावा और भी कम कर सकते? एक तो यह गल हुई जी, जदों साडे सैल्फ हैल्प ग्रुप बने, सानू हमेशा साडे NRM वालों, साडे ऑफिसर्स वालों कोई ना कोई काम लेडीज़ नूं देण बारे गल करी जांदी आ। उस टाइम ही सानू काम होया बीकीपिंग दा, जो साडा बीकीपिंग बारे गल करी गई तो सानू पहले तो बहुत अजीब लग्या, पर बाद विच असीं कहा असीं इह करना ही आ, वी एक अलग चीज़ आ जिहड़ी कि है ना लेडीज़ करनगियां। जदों काम स्टार्ट करिया पहले तो साडा बहुत मजाक उड़ाया गया, सर हर कोई सानू कहिंदा थोड़े मक्खियां उड़गियां, थोड़ी राणी मक्खी उड़ी फिरदी आ, थोड़े आ छत्ता लग्या पिया, थोड़ा शायद हो गया, पर असीं उस चीज़ तो घबराए नहीं, तो असीं लगातार लगे रहे। तो अज साडी इन्नी कु वधिया पोजिशन हैगी आ कि साडा बहुत अच्छी इसे तरह शायद सेल हो रहा है, और बहुत वधिया अलग अलग फ्लोर का शायद लैके आने हैं। ये असीं एनर्जी ड्रिंक भी बनाने, गार्लिक हनी भी लैके आने, किन्नू बेरी टाली तो सरों हर तरह का जमैन का शायद असीं लैके आने जी। ये भी होंगे कि जिस तरह का माहौल है, जिस तरह का समाज के अंदर बहुत सारिया ऐसा घटनावान वापर जाए, उदो परिवार का किस तरह का रहा कि भाई तुम शायद का काम करना, बाहर अंदर भी जाना पैना, मेलिया से भी जाना पैना, भी ये तो ठीक नहीं होना, परिवार का कहो जहाँ माहौल से? देखो जी, सारे फैमिली के मैंबर इको ही तो होंगे नहीं है, कुछ फैमिली मैं थोड़े ग्रुप मैंबर है जिन्हों के घरों प्रॉब्लम से घरदू कि तुम लेडीज़ बाहर जाएंगियाँ, पर असी की करे असी उन्होंने एक मैंबर ना लैके दिखाया कि किन्नी सेफ्टी असी सेल करते हैं, कि कोई इदा की कोई गल नहीं होंगी है कि आप हर जगह जाने तो आपको कोई प्रॉब्लम आदि प्रॉब्लम, पर लेडीज यूनिटी ना काम करते हैं तो इदा ही कोई प्रॉब्लम आपको खास फेस नहीं करनी पैंती। तो जो शायद की गल करते हैं मक्खियों को पालना भी पैंता, उन्हों की संभाल भी करनी पैंती है, खुद कर रहे हो सारा कुछ? हाँ जी, लेडीज साढ़े एवं आ, साढ़े जेंट्स भी नाल हेल्प करते हैं हसबेंड नूं नहीं, क्योंकि माइग्रेशन करवानी पैंती है बॉक्स की, असी बॉक्स बाहर लैके आने, राजस्थान हरियाणा सारे कितने साढ़े बॉक्स जाते हैं, साढ़े हसबेंड हूँ हेल्प करते हैं, शायद कढ़ना होंगे असं भी नाल जाने, स्टॉल वगैरह लाने, मेले मेले अटेंड करते हैं, मेलिया वधिया साडी सेल होंगी आ, रिस्पैक्ट नाल बोलते हैं जी, तो रिस्पैक्ट नाल ही सानूं अगला हर कोई गल करता है। किस तरह की हो रही है सेल, कितनी को वधिया हो रही है, किस तरह का रिस्पोंस जिहड़ा हैगा लोगों दे विच? पहले तो जी हर किसी शायद देख के लेडीज़ खड़ियां नूं बड़ा अजीब लगता, लेनूं कि लेडीज शायद लैके खड़ियां क्यों ने, सानूं हर कोई पुछदा कि थोड़ा शायद है कि बाहरों लिया होया, ते पर जो असं सारा दसते हैं तो बहुत सानूं एप्रीशिएट भी करते हैं कि बहुत वधिया तुसीं कर रहे हो, कि लेडीज़ वधिया होर लेडीज़ नूं भी इस चीज़ लई है ना इंस्पिरेशन मिलेगी, तो शायद ही सेलिंग साडी वधिया हुंदी आ। जिदा हुण असीं खड़े हाँ, हुण घट्टो घट्ट 1000-1500 साडी सेल हो चुकी आ, तो जिवें जिवें टाइम चली जाऊगा सेल वधिया हो ही जाऊगी। अजकल बुटीक का बड़ा ट्रेंड है, अजकल औरतां ऑनलाइन सूटां का काम बड़ा करदी हैं, पर यह हुंदा किस तरह का महसूस हुंदा जो शायद बेचदे हो जां बेकरी का काम करदे हो? बड़ा वधिया हुंदा जी, देखो बुटीक का काम हर कोई करता, ये काम वह काम आ जिन्हों देख के हर कोई एक बार सोचता जरूर आ कि यह भी लेडीज़ काम कर सकदियां ने, तो यह चीज़ सानूं बड़ी वधिया लगती आ, तो खुश भी हुंने आ, तो बहुत छेती ही असीं नैशनल लेवल से इंटरनेशनल लेवल से यह मार्केट बनावांगे कि साडा यह ब्रांड बहुत वधिया जाए। बाकी सानूं सपोर्ट बहुत मिलती है जी, साडे जिन्ने भी SRM दे साडे सर हुणी ने, सुखविंदर सर ने, गगन मैडम ने, रमनीक सर ने, सारे ही सानूं बहुत सपोर्ट करते आ। जिस तरह दीआं सैल्फ हैल्प ग्रुप नूं सरकार दे वल्लों सहूलतां मिलनियां चाहीदियां, जिस तरह दा सहयोग मिलना चाहीदा, मिल रहा है? हाँ जी, मैं एक तुहाडे इस चैनल दे थ्रू हर लेडीज़ नूं भी जरूर कहूँगी कि सरकार अपनी बहुत ज़्यादा सपोर्ट करती आ, सर एक शर्त आ कि आपां काम करन वाले बणीए, हर तरह सपोर्ट हुंदी आ, बहुत ज़्यादा सानूं महकमे वल्लों हुंदा गा सपोर्ट कि तुसीं जाओ स्टॉल भी दवाउंदे ने, हर थां ते साडे नाल पूरी हैल्प भी करदे ने, जे लेडीज़ चाहन तां बहुत कुछ कर सकदियां जी, इह चीज़ नहीं हो सकदी कि इंपॉसिबल
ਵਾਲ ਚੀਜ਼ ਨਾਮ ਦਾ ਸ਼ਬਦ ਲਾਈਫ ਚੋਂ ਕੱਢ ਦੇਣਾ ਚਾਹੀਦਾ ਜੀ ਤੇ ਔਰਤਾਂ ਦੇ ਇਹ ਵੀ ਹੁੰਦਾ ਹੈ ਭਾਵੇਂ ਹਰ ਕੰਮ ਦੇ ਵਿੱਚ ਔਰਤ ਦਾ ਵੱਡਾ ਯੋਗਦਾਨ ਆ ਬੱਚਿਆਂ ਨੂੰ ਪੜਾਉਣਾ ਤਾਂ ਵੀ ਔਰਤ ਨੂੰ ਸਵੇਰੇ ਜਾਗਣਾ ਪੈਂਦਾ ਹੈ ਜੇ ਕਿਸੇ ਮਰਦ ਨੇ ਕੰਮ ਤੇ ਜਾਣਾ ਫਿਰ ਵੀ ਹੈ ਪਰ ਮਰਦ ਤੋਂ ਪੈਸੇ ਔਰਤ ਨੂੰ ਮੰਗਣੇ ਹੀ ਪੈਂਦੇ ਆ ਪਰ ਅੱਜ ਕੱਲ ਤੁਹਾਡੇ ਤੋਂ ਮੰਗਦੇ ਹੋਣਗੇ ਕਿ ਭਾਈ ਸੇਲ ਕਰਕੇ ਆਇਓ ਜਾਂ ਸਮਾਨ ਵੇ ਤਾਂ ਮੰਗਦੇ ਹੁਣ ਤਾਂ ਜੀ ਮਰਦ ਸਾਡੇ ਤੋਂ ਮੰਗਦੇ ਆ ਜੀ ਵੰਦੀ ਬਹੁਤ ਜ਼ਿਆਦਾ ਕੰਮ ਸਾਡਾ ਵਧੀਆ ਚੱਲਦਾ ਜੀ ਹਾਂਜੀ ਸਾਡਾ ਇਹ ਬੇਕਰੀ ਦਾ ਕੰਮ ਸੀਗਾ ਜੀ ਪਹਿਲਾਂ ਅਸੀਂ 10 ਮੈਂਬਰ ਸੀਗੇ ਤੇ ਹੁਣ ਇਹਦੇ ਵਿੱਚ ਅਸੀਂ ਜੀ 5 ਮੈਂਬਰ ਵੀ ਕੰਮ ਕਰ ਰਹੇ ਹਾਂਗੇ ਤੇ ਜਾਨ ਦੇ ਅਸੀਂ ਬਿਸਕਟ ਬਣਾਉਣੇ ਆ ਸ਼ੱਕਰ ਸ਼ੂਗਰ ਫ੍ਰੀ ਤੇ ਕੋਕੋਨਟ ਬਦਾਮਾਂ ਵਾਲੇ ਸਿੰਪਲ ਬਿਸਕਟ ਮਟਰ ਮੱਠੀ ਤੇ ਪੈਟੀ ਵਗੈਰਾ ਸਾਰੇ ਆਈਟਮ ਅਸੀਂ ਤਿਆਰ ਕਰਦੇ ਆ ਜੀ ਜਿਹੜੇ ਸਮੇਂ 'ਚ ਔਰਤਾਂ ਇੱਕ ਦੂਸਰੀ ਔਰਤ ਦੀਆਂ ਗੱਲਾਂ ਕਰਦੀਆਂ ਨੇ ਉਸ ਸਮੇਂ 'ਚ ਫਿਰ ਤੁਸੀਂ ਕੰਮ ਨੂੰ ਸਮਾਂ ਦਿੰਦੇ ਹਾਂਜੀ ਹਾਂਜੀ ਪੂਰਾ ਜੀ ਪੂਰਾ ਐ ਤਾਂ ਹੁਣ ਜੀ ਪਿੰਡ ਦੇ ਲੋਕ ਸਾਨੂੰ ਆਏ ਵੀ ਕਹਿੰਦੇ ਜੀ ਸਾਨੂੰ 2 ਸਾਲ ਹੋ ਗਏ ਮਸ਼ੀਨਾਂ ਆਈਆਂ ਨੂੰ ਕਹਿੰਦੇ ਬੁੜੀਆਂ ਤੋਂ ਕਿਤੇ ਮਸ਼ੀਨਾਂ ਚੱਲੀਆਂ ਤੇ ਪਰ ਜੀ ਅਸੀਂ ਹੁਣ ਲੋਕਾਂ ਨੂੰ ਇਹ ਕੰਮ ਚਲਾ ਕੇ ਵਿਖਾਤਾ ਸਾਡਾ ਬਿਸਕਟ ਜੀ ਬਹੁਤ ਦੂਰ ਤੱਕ ਜਾਂਦਾ ਬਹੁਤ ਵਧੀਆ ਕੰਮ ਸਾਡਾ ਚੱਲਦਾ ਜੀ ਤੇ ਰਵਨੀਕ ਸਾਰਾ ਰਗੰਦਾ ਜਸਵਿੰਦਰ ਸਾਰਾ ਰਗੰਦਾ ਸਾਰਿਆਂ ਦਾ ਸਾਡੇ ਨਾਲ ਸਹਿਯੋਗ ਆ ਜੀ ਵੱਧ ਤੋਂ ਵੱਧ ਸਾਰੇ ਗਗਨ ਸਾਹਿਬ ਮੈਡਮ ਸਾਰੇ ਵਧੀਆ ਸਹਿਯੋਗ ਦਿੰਦੇ ਜੀ ਸਾਡੇ ਨਾਲ ਤੇ ਪੂਰਾ ਵਧੀਆ ਕੰਮ ਚੱਲਦਾ ਜੀ ਸਾਡਾ ਜੀ ਸਾਡਾ ਬਿਸਕਟ ਬਹੁਤ ਦੂਰ ਤੱਕ ਵਧੀਆ ਜਾਂਦਾ ਜੀ ਵਧੀਆ ਕੁਆਲਿਟੀ ਦਾ ਅਸੀਂ ਬਿਸਕਟ ਬਣਾਉਣੇ ਕੋਈ ਕਿਸੇ ਚੀਜ਼ ਦੀ ਮਿਲਾਵਟ ਨਹੀਂ ਜੀ ਇਹਦੇ ਵਿੱਚ ਤਾਂ ਕਿਸ ਤਰ੍ਹਾਂ ਦਾ ਲੱਗਦਾ ਜਦੋਂ ਮੇਲੇ ਤੇ ਆ ਕੇ ਇੱਕ ਔਰਤ ਇਸ ਸਮਾਨ ਨੂੰ ਵੇਚ ਰਹੀ ਹੁੰਦੀ ਆ ਲੋਕਾਂ ਨੂੰ ਅਜੀਬ ਜਿਹਾ ਲੱਗਦਾ ਅੱਜ ਕੱਲ ਤਾਂ ਵੈਸੇ ਸਮਾਜ ਬਦਲ ਗਿਆ ਹੈ ਕਿੰਨੀ ਖੁਸ਼ੀ ਹੁੰਦੀ ਆ ਜਦੋਂ ਘਰੇ ਕੰਮ ਕਰਕੇ ਜਾਂਦੇ ਹੋ ਘਰੋਂ ਵੀ ਸਪੋਰਟ ਮਿਲਦੀ ਹੋਣੀ ਆ ਹਾਂਜੀ ਸਰ ਪੂਰੀ ਸਪੋਰਟ ਆ ਫੈਮਿਲੀ ਦੀ ਵੀ ਸਰ ਬਹੁਤ ਵਧੀਆ ਲੱਗਦਾਗਾ ਸਰ ਹਾਂਜੀ ਸਰ ਜੀ ਜੀ ਤਾਂ ਖਾਸ ਤੌਰ ਤੇ ਔਰਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿਉਂਕਿ ਔਰਤਾਂ ਕਹਿੰਦੀਆਂ ਭਾਈ ਅਸੀਂ ਘਰਾਂ 'ਚ ਕੰਮ ਕਰ ਸਕਦੇ ਇੱਥੇ ਨਹੀਂ ਮੈਂ ਔਰਤਾਂ ਨੂੰ ਇਹ ਚੀਜ਼ ਜ਼ਰੂਰ ਕਹੂੰਗੀ ਕਿ ਇਹ ਕੋਈ ਕੰਮ ਜਿਹੜੀ ਔਰਤ ਨਹੀਂ ਕਰ ਸਕਦੀ ਦੇਖੋ ਔਰਤ ਘਰ ਸੰਭਾਲ ਸਕਦੀ ਆ ਬੱਚੇ ਸੰਭਾਲ ਸਕਦੀ ਆ ਤੇ ਔਰਤ ਕੀ ਨਹੀਂ ਕਰ ਸਕਦੀ ਸਭ ਕੁਝ ਕਰ ਸਕਦੀ ਆ ਇਸ ਕਰਕੇ ਮੈਂ ਇਹ ਜ਼ਰੂਰ ਕਹੂੰ ਸੈਲਫ ਹੈਲਪ ਗਰੁੱਪ ਨਾਲ ਜੁੜੋ ਆਪਾਂ ਨੂੰ ਇੰਨੇ ਕੰਮ ਗਵਰਨਮੈਂਟ ਦੇ ਰਹੀ ਆ ਉਹ ਕੰਮ ਆਪਾਂ ਜ਼ਰੂਰ ਅਪਣਾਓ ਕਿੱਤੇ ਤੌਰ ਤੇ ਅਪਣਾਓ ਹੁਣ ਸਾਡੇ ਕੋਲ ਗੱਲਾਂ ਕਰਨ ਦਾ ਟਾਈਮ ਹੀ ਹੈ ਨਹੀਂਗਾ ਫੋਨਾਂ ਤੇ ਲੋਕ ਚੈਟ ਕਰਦੇ ਰਹਿੰਦੇ ਹਨ ਉਹ ਵੀ ਟਾਈਮ ਨਹੀਂ ਸਾਨੂੰ ਐਂ ਲੱਗਦਾ ਕਿ ਫੋਨ ਇੱਕ ਉਹ ਚੀਜ਼ ਆ ਕਿ ਜਿਹੜਾ ਗੱਲ ਕਰਨੀ ਕੰਮ ਦੀ ਗੱਲ ਕਰਨੀ ਆ ਇਦੋਂ ਬਾਅਦ ਫਾਲਤੂ ਗੱਲਾਂ ਕਰਨ ਦਾ ਟਾਈਮ ਹੀ ਹੈ ਨਹੀਂ ਕੰਮ ਦਾ ਸਾਨੂੰ ਇੰਨਾ ਨਸ਼ਾ ਰਹਿੰਦਾ 2-2 ਵਜੇ ਤੱਕ ਅਸੀਂ ਰਾਤ ਨੂੰ ਕੰਮ ਕਰਦੇ ਹਾਂ ਸ਼ਾਇਦ ਹੀ ਪੈਕਿੰਗ ਤੱਕ ਸਭ ਕੁਝ ਅਸੀਂ ਆਪਣੇ ਆਪ ਕਰਦੇ ਹਾਂ ਆਪਣੇ ਜਿਹੜਾ ਵੀ ਸਮਾਨ ਪੈਕ ਕਰਦੇ ਹੋ ਜਾਂ ਜਿਹੜੀ ਵੀ ਵੈਰਾਈਟੀ ਤੁਸੀਂ ਤਿਆਰ ਕਰਨੀ ਹੁੰਦੀ ਆ ਘਰ ਦੇ ਵਿੱਚ ਕਰਦੇ ਹੋ ਸਾਰਾ ਹਾਂਜੀ ਫਿਲਹਾਲ ਅਸੀਂ ਘਰ ਦੇ ਵਿੱਚ ਹੀ ਕਰਦੇ ਹਾਂ ਸ਼ਾਇਦ ਹੀ ਸਿੰਨੀ ਕਿੰਨੀ ਫਿਲਟਰੀ ਹੁੰਦੀ ਹੈ ਅਸੀਂ ਪੂਰੀ ਤਰ੍ਹਾਂ ਆਰਗੈਨਿਕ ਮੈਥਡ ਨਾਲ ਕਰਦੇ ਹਾਂ ਪੂਰੀ ਲੇਬਲਿੰਗ ਵਗੈਰਾ ਸਭ ਕੁਝ ਅਸੀਂ ਪੂਰੇ ਪਿਓਰ ਤਰੀਕੇ ਨਾਲ ਆਪਣੇ ਆਪ ਹੀ ਕਰਦੇ ਆ ਤੁਹਾਨੂੰ ਲੇਬਲ ਵੀ ਦਿਖਾਉਣੀ ਆ ਦੇਖੋ ਬਿਲਕੁਲ ਆਪਣਾ ਜੋ ਲੇਬਲ ਹੋਇਆ ਇਹ ਪੂਰਾ ਅਸੀਂ ਆਪਣੇ ਵੀ ਕੀਤਾ ਹੋਇਆਗਾ ਸਾਨੂੰ ਮਹਿਕਮੇ ਵੱਲੋਂ ਇਹ ਪੂਰੀ ਡਿਜ਼ਾਈਨਿੰਗ ਮਿਲੀ ਆ ਉਹਨਾਂ ਨੇ ਸਾਨੂੰ ਪ੍ਰੋਵਾਈਡ ਕਰਕੇ ਦਿੱਤਾ ਤੇ ਪੈਕਿੰਗ ਅਸੀਂ ਖੁਦ ਹੀ ਕਰਦੇ ਆ ਸਾਰੀ ਸਾਰੀ ਹਾਂਜੀ ਤੇ ਇਹ ਵੀ ਹੁੰਦਾ ਕਿ ਜੇ ਮੈਂ ਗੱਲ ਕਰ ਲਵਾਂ 2 ਸਾਲਾਂ ਦੇ ਵਕਫੇ ਬਾਅਦ ਹੁਣ ਫਰਕ ਕੁਝ ਪਿਆ ਇਹ ਵੀ ਹੁੰਦਾ ਕੰਮ ਦੇ ਵਿੱਚ ਥੋੜਾ ਜਿਹਾ ਹੋਰ ਵੀ ਨਿਖਾਰ ਆਉਂਦਾ ਸ਼ੁਰੂਆਤ ਦੇ ਵਿੱਚ ਹੋਰ ਹੁੰਦਾ ਫਿਰ ਅਖੀਰ ਦੇ ਜਾ ਕੇ ਹੋਰ ਵੀ ਹੁੰਦਾ ਹਾਂਜੀ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ ਜਿੱਦਾਂ ਕਿ ਸਾਡੀ ਸਾਲ ਪਹਿਲਾਂ ਆਹ ਵਾਲੀ ਪੈਕਿੰਗ ਸੀਗੀ ਇਦਾਂ ਦਾ ਪੈਕਿੰਗ ਸੀ ਸਾਡੀ ਪੈਕਿੰਗ ਸਿੰਪਲ ਸੀ ਕੋਈ ਉੱਪਰ ਹੈ ਨਹੀਂ ਸੀ ਕੁਝ ਵੀ ਬੋਟਲ ਦਾ ਢੱਕਣ ਵੀ ਦੂਸਰਾ ਸੀਗਾ ਸਾਨੂੰ ਨੌਲੇਜ ਨਹੀਂ ਸੀ ਇੰਨੀ ਜਿਵੇਂ ਜਿਵੇਂ ਸਾਡੀ ਸਪੋਰਟ ਹੋਈ ਸਰ ਹੁਣ ਵੱਲੋਂ ਸਾਨੂੰ ਨੌਲੇਜ ਆਈ ਅਸੀਂ ਲੇਬਲਿੰਗ ਬਦਲ ਕੇ ਇਦਾਂ ਕਰਤੀ ਆ ਇਸ ਤੋਂ ਬਾਅਦ ਹੁਣ ਇਹ ਆ ਕਿ ਹੁਣ ਸਾਡੀ ਇਸ ਤੋਂ ਬਾਅਦ ਅਸੀਂ ਜਿਵੇਂ ਦੀਵਾਲੀ ਦੇ ਤੌਰ ਤੇ ਲੋਕ ਮਠਿਆਈਆਂ ਵਗੈਰਾ ਨੂੰ ਗਿਫਟ ਦਿੰਦੇ ਆ ਅਸੀਂ ਹਣੀ ਦਾ ਗਿਫਟ ਦੇ ਤੌਰ ਤੇ ਮਾਰਕੀਟ 'ਚ ਲੈ ਕੇ ਆ ਰਹੇ ਹਾਂ ਬਾਕਸਿੰਗ ਵਗੈਰਾ ਡਿਜ਼ਾਈਨ ਹੋ ਚੁੱਕਿਆਗਾ ਇਹਨਾਂ ਦੀ ਬੋਟਲਿੰਗ ਦੀ ਚੇਂਜ ਹੋ ਗਿਆਗਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਮਾਰਕੀਟ ਵਿੱਚ ਸ਼ਹਿਦ ਦੀ ਦੀਵਾਲੀ ਲਈ ਗਿਫਟ ਦੇ ਤੌਰ ਤੇ ਆਏਗਾ ਜੀ ਹਾਂਜੀ ਤਾਂ ਇਹ ਵੀ ਹੁੰਦਾ ਹੈ ਕਿ ਕਿਹੜੀ ਜਗ੍ਹਾ ਹੈਗਾ ਜਿਹੜਾ ਪੂਰਾ ਕੰਮਕਾਰ ਹੈਗਾ ਜਿੱਥੋਂ ਸਾਰਾ ਇਹ ਪੈਕਿੰਗ ਵਗੈਰਾ ਕਰਦੇ ਹੋ ਜੇ ਮੈਂ ਕਮਾ ਕਿ ਸ਼ੁਰੂਆਤ ਕਿਸ ਜਗ੍ਹਾ ਤੋਂ ਹੋਈ ਉੱਥੇ ਹੀ ਸਾਰਾ ਕੰਮ ਕਰੇ ਕਿਹੜੀ ਜਗ੍ਹਾ ਹੈਗੀ ਸਾਡੇ 2 ਪਿੰਡ ਕੰਮ ਕਰਦੇ ਦਿਆਲਪੁਰਾ ਭਾਈਕਾ ਤੇ ਭੋਡੀਪੁਰਾ ਭੋਡੀਪੁਰਾ ਤੇ ਦਿਆਲਪੁਰਾ ਲੇਡੀਜ਼ ਮਿਲ ਕੇ ਅਸੀਂ ਸਾਰਾ ਕੰਮ ਕਰਦੇ ਆ ਇਹ ਸਾਡੇ ਕੋਲੇ 600-700 ਦੇ ਨੀਅਰ ਅਬਾਊਟ ਬਾਕਸ ਹੈਗੇ ਆ ਜਿਹੜਾ ਕਿ ਅਸੀਂ ਮਿਲ ਕੇ ਹਣੀ ਵਗੈਰਾ ਦੇ ਪ੍ਰੋਸੈਸ ਕਰਦੇ ਆ ਤੇ ਇਹਨਾਂ ਨੂੰ ਪੈਕਿੰਗ ਕਰਦੇ ਆ ਜੀ ਹਾਂਜੀ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੀਆਂ ਹੋਰਨਾਂ ਔਰਤਾਂ ਨੇ ਖਾਸ ਤੌਰ ਤੇ ਕਿਉਂਕਿ ਤੁਹਾਨੂੰ ਦੇਖ ਕੇ ਤਾਂ ਪਿੰਡ ਦੀਆਂ ਔਰਤਾਂ ਦੇਖਦੀਆਂ ਹੋਣਗੀਆਂ ਬਹੁਤ ਸਾਰੇ ਲੋਕ ਵੀਡੀਓ ਦੇਖ ਰਹੇ ਹੋਣਗੇ ਖਾਸ ਤੌਰ ਤੇ ਕੈਨੇਡਾ 'ਚ ਬੈਠੇ ਲੋਕ ਤੁਹਾਨੂੰ ਦੇਖ ਰਹੇ ਆ ਇਹ ਹੀ ਹੁੰਦਾ ਵੀ ਭਾਈ ਔਰਤ ਤਾਂ ਜਾਂ ਵਿਦੇਸ਼ ਜਾ ਸਕਦੀ ਹੈ ਜਾਂ ਇੱਥੇ ਨੌਕਰੀ ਕਰ ਸਕਦੀ ਹੈ ਪਰ ਆਹ ਕੰਮਾਂ ਤੋਂ ਦੂਰ ਸੀ ਔਰਤ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਅਸੀਂ ਉਹਨਾਂ ਨੂੰ ਜ਼ਰੂਰ ਕਹਾਂਗੇ ਸਾਡੇ ਨਾਲ ਜੇ ਕੋਈ ਵੀ ਲੇਡੀਜ਼ ਨੂੰ ਇਹ ਹੈ ਕਿ ਮੈਂ ਜ਼ਿੰਦਗੀ 'ਚ ਕੀ ਕਰਾਂ ਮੈਂ ਨਿਰਾਸ਼ ਹਾਂ ਮੇਰੇ ਬੱਚੇ ਨਹੀਂ ਵਧੀਆ ਮੇਰੇ ਸੋ ਘਰ ਵਾਲਾ ਨਹੀਂ ਵਧੀਆ ਨਸ਼ਾ ਕਰਦੇ ਜੇ ਕਰਦੇ ਆ ਸਾਡੇ ਨਾਲ ਜੁੜੋ ਅਸੀਂ ਮੋਟੀਵੇਟ ਕਰਾਂਗੇ ਪੂਰੀ ਹੈਲਪ ਕਰਾਂਗੇ ਉਹਨਾਂ ਦੀ ਲਾਈਫ ਸੈੱਟ ਕਰਨ ਲਈ ਤੇ ਕੰਮ
ਦੀ ਕੋਈ ਵੀ ਕਮੀ ਹੈ ਨਹੀਂ ਜੇ ਆਪਾਂ ਕਹੀਏ ਕਿ ਇੰਡੀਆ 'ਚ ਕੰਮ ਹੈ ਨਹੀਂ ਕੰਮ ਇੰਨਾ ਕਿ ਆਪਾਂ ਕਰਦੇ ਥੱਕ ਜਾਂਗੇ ਕੰਮ ਨਹੀਂ ਮੁੱਕਦਾ ਸਾਡੀ ਇਹ ਸੋਚ ਹੈ ਕਿ ਇੰਨੇ ਜ਼ਿਆਦਾ ਕੰਮ ਨੇ ਕੰਮ ਤਾਂ ਆਪਾਂ ਕਰਦੇ ਥੱਕ ਜਾਂਗੇ ਪਰ ਸਾਡੇ ਨਾਲ ਜੁੜੋ ਇੱਕ ਵਾਰ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤਾਂ ਜੋ ਅਸੀਂ ਉਹਨਾਂ ਦੀ ਪੂਰੀ ਹੈਲਪ ਕਰ ਸਕੀਏ ਜੋ ਵੀ ਗੱਲ ਹੈਗੀ ਹੈ ਤੇ ਤੁਹਾਡੇ ਚੈਨਲ ਥਰੂ ਮੈਂ ਜ਼ਰੂਰ ਇਹ ਕਹਿਣਾ ਚਾਹੁੰਦੀ ਹਾਂ ਜੀ ਧੰਨਵਾਦ ਜੀ ਥੈਂਕ ਯੂ ਸਰ ਇਹ ਔਰਤਾਂ ਨੇ ਕਿਹਾ ਤਾਂ ਜਾਂਦਾ ਇਹ ਸਮਾਜ ਦੇ ਅੰਦਰ ਔਰਤਾਂ ਦੀ ਵੱਡੀ ਦੇਣ ਹੈ ਕੋਈ ਵੀ ਕੰਮ ਅਜਿਹਾ ਨਹੀਂ ਹੈਗਾ ਜਿਹੜਾ ਔਰਤ ਤੋਂ ਬਿਨਾ ਸੰਪੂਰਨ ਹੋ ਸਕੇ ਔਰਤ ਹਰ ਕੰਮ ਦੇ ਵਿੱਚ ਅਹਿਮ ਯੋਗਦਾਨ ਪਾਉਂਦੀ ਹੈ ਤੇ ਔਰਤ ਹੀ ਇਸ ਸਮਾਜ ਦਾ ਵੱਡਾ ਯੋਗਦਾਨ ਉਹ ਪਾਉਂਦੀ ਹੈ ਜਿਸ ਸਮਾਜ ਨੂੰ ਵੱਡੀ ਲੋੜ ਹੁੰਦੀ ਹੈ ਤੇ ਅੱਜ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਦੇ ਵਿੱਚ ਮੇਲੇ ਦੇ ਦੌਰਾਨ ਇਹ ਗੱਲਬਾਤ ਹੈ ਜਿਹੜੀ ਹੋਰਨਾਂ ਔਰਤਾਂ ਲਈ ਵੀ ਮਿਸਾਲ ਹੋਵੇਗੀ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਦਿਓ ਆਗਿਆ ਮਨਪ੍ਰੀਤ ਰਾਮਣਵਾਸ ਕੈਮਰਾਮੈਨ ਸੁਰਜੀਤ ਢਿੱਲੋਂ ਦੇ ਨਾਲ